बिस्मिल्लाहिर्रहमानिर्रहीम। वेलकम डिज़ाइन बाय शीलास। अज मैं थानूँ बहुत ही खूबसूरत गले की कटिंग और स्टिचिंग सिखाऊंगी इंशाल्लाह। गले की चौड़ाई ले लेनी है असी 4 इंच और लंबाई ले लेनी है असी एदी 7 इंच 7.5 इंच। 4 इंच ही असी इनू बिल्कुल चकोर खाना बना लवेंगे 4 इंच का, और गोल गला असी ये उपर ट्रेस कर देवांगे। गले दी गुलाई ट्रेस करते हुए इनू असी कटिंग कर लवेंगे। गोल गला साडा हुण तैयार आ। इस गोल गले नूं सैट रखते हुए ही असी जिहड़ा इहदे विच पट्टी वाला गला अटैच करना वा वह असी रखांगे 3.5 इंच और लंबाई असी इहदी लवेंगे 6.5 इंच। इनू असी हल्का जिहा गोल वी गोल शेप दी विच असी इनू ट्रेस करना वा, और बाहर वाली जिहड़ी ट्रेसिंग आ साडी वह भी गोल होर वी वाली ही होनी आ। स्केल दी मदद नाल असी इनू सीधा सैट करके रखते हुए 12 इंच तक तकरीबन असी इहदी लंबाई लै लैनी आ, और उन्हों असी तिरछी शेप दे देनी आ। इहदी गुलाई नू थोड़ा जिहा असी सैट करांगे। गले दी गुलाई सैट करते हुए इनू असी कटिंग कर देवांगे। ये साडा बुकरम ते स्केच तैयार हो रहा वा। ये गला बनाना निहायत ही आसान आ। गले दी शेप कटिंग करके इहदा जिहड़ा दरम्यान वाले गले दी शेप आ ये भी असी नाल ही गले दी शेप नूं असी कटिंग कर देवांगे। हुण असी इहदे विच कट लगाना वा। कट लगाने दे लिए असी 7.5 इंच ते निशान लगा देवांगे, और इनू हल्का हल्का अद्धे पैर दे निशान अद्धे पैर दे हिसाब नाल निशान लगांदे जावांगे। दोनों ही साइडां ते मैं बुकरम दा निशान लगा लूँगी, क्योंकि इहदे विच असी इन्ना ज़्यादा फासला नहीं रखना, इसलिए बुकरम दे विचों ही इंशाल्लाह असी इहदा गला कटिंग कर देवांगे। पहले गोल गला बनेगा, फिर ये उपर आह दूसरे वाला गला अटैच होएगा। असी इनू फालतू कपड़े दे उपर चिपका लवेंगे गले नू, और गोल गले नू भी असी चिपका लवेंगे। गोल गले दी गुलाई अंदर रखनी आ, और चौड़ाई असी थोड़ी थोड़ी बाहर दी तरफ रखनी आ। हुण असी गले नू UHU लगा के जिहड़ा इजाफी साडा कपड़ा वा उनू असी अंदर दी तरफ मोड़ लवेंगे। कच्चा करण दा कोई झंझट असी नहीं करांगे। आराम नाल असी UHU लगा के अच्छे तरीके दे नाल इनू असी कपड़े नू फिक्स कर देवांगे बुकरम दे नाल। बस गम थोड़ी जी एहतियात नाल लगानी आ कि इधर उधर ना लगे गम, और कपड़ा साडा फोल्ड हो जाए। हुण असी लैस लगा रहे हां। लैस लगाने दे लिए मैं गम नू लगा लूँगी, और लैस नू उल्टा रखते हुए असी कपड़े दे उपर इनू चिपका देवांगे। बहुत ज़बरदस्त टिप्पा और निहायत ही आसान, वरना उदा लैस लगाओ तो लैस अगे पिछे हो जाती है, इदा बिल्कुल भी लैस अगे पिछे नहीं होएगी। कॉर्नर बनाने भी निहायत आसान, सिर्फ जिहड़ी इहदी आउटलाइन आ उन्नू असी कट लगाना वा, और उस कट नू ही मोड़ना वा। पूरी लैस नू असी कट नहीं देना, ना ही असी पूरी लैस नू बल देना वा, सिर्फ असी कट लगाना वा। हुण असी गम लगा के इस लैस नू पूरे ही गले दे उपर अच्छी तरह अटैच कर देवांगे।
ਲੈਸ ਨੂੰ ਅਟੈਚ ਕਰਦੇ ਹੋਏ, ਸਿੱਧਾ ਕਰਦੇ ਹੋਏ ਲੈਸ ਨੂੰ ਲਗਾ ਦੇਣਾ। ਜਦ ਤੱਕ ਮੈਂ ਲੈਸ ਲਗਾਉਂਦੀ ਹਾਂ, ਤੁਸੀਂ ਮੇਰਾ ਚੈਨਲ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਮੇਰੀ ਵੀਡੀਓ ਸ਼ੇਅਰ ਕਰੋ, ਤਾਂ ਕਿ ਜਲਦ ਹੀ ਤੁਹਾਨੂੰ ਦੂਸਰੀ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਗਮ ਨੂੰ ਨਿਹਾਇਤ ਹੀ ਆਰਾਮ ਆਰਾਮ ਨਾਲ, ਅਹਿਤਿਆਤ ਨਾਲ ਇਸਤੇਮਾਲ ਕਰਨਾ ਵਾ। ਅਗਰ ਜ਼ਰਾ ਜੀ ਗਮ ਇੱਧਰ ਤੋਂ ਉੱਧਰ ਲੱਗੀ ਤਾਂ ਸਾਡੇ ਕੱਪੜੇ ਦਾ ਮਸਲਾ ਮਸਾਇਲ ਖੜ੍ਹਾ ਹੋ ਜਾਏਗਾ, ਕਿਉਂਕਿ ਗਮ ਧੋਣ ਨਾਲ ਨਹੀਂ ਉੱਤਰਦੀ। ਇਸ ਲਈ ਥੋੜ੍ਹਾ ਜਿਹਾ ਅਹਿਤਿਆਤ ਕਰਨੀ ਆ ਅਸੀਂ, ਉਸ ਜਗ੍ਹਾ 'ਤੇ ਹੀ ਗਮ ਲਗਾਉਣੀ ਆ ਜਿਸ ਜਗ੍ਹਾ 'ਤੇ ਸਾਡੀ ਸਿਲਾਈ ਅਟੈਚ ਹੋ ਜਾਏ। ਲਓ ਜੀ, ਫਾਈਨਲ ਲੁੱਕ ਹੁਣ ਸਾਡੀ ਤਿਆਰ ਆ ਗਲੇ ਦੀ। ਹੁਣ ਮੈਂ ਅਟੈਚ ਕਰਕੇ ਦਿਖਾਉਂਦੀ ਹਾਂ। ਇਸ ਗੋਲ ਗਲੇ ਨੂੰ ਅਸੀਂ ਲੈਸ ਪਹਿਲੇ ਹੀ ਲਗਾ ਚੁੱਕੇ ਹਾਂ। ਇਹਨੂੰ ਹੁਣ ਅਸੀਂ ਸਿੱਧਾ ਤਰਫ ਰੱਖ ਕੇ ਗਮ ਲਗਾ ਦੇਵਾਂਗੇ ਔਰ ਇਹਨੂੰ ਇਹਦੇ ਨਾਲ ਚਿਪਕਾ ਦੇਵਾਂਗੇ। ਹੁਣ ਅਸੀਂ ਇਹਨੂੰ ਸਿਲਾਈ ਲਗਾ ਚੁੱਕੇ ਹਾਂ ਔਰ ਇਹਨੂੰ ਅਸੀਂ ਹੁਣ ਕੱਟ ਕਰਕੇ ਇਹਦੇ ਉੱਪਰ ਅਸੀਂ ਕੱਟ ਦੇ ਨਿਸ਼ਾਨ ਲਗਾਉਂਦੇ ਹੋਏ ਅੱਛੀ ਤਰ੍ਹਾਂ ਗਲੇ ਦੀ ਸਿਲਾਈ ਦੇ ਨਜ਼ਦੀਕ ਜਾ ਕੇ ਨਿਸ਼ਾਨ ਲਗਾਉਣੇ ਆ। ਹੁਣ ਗਲੇ ਨੂੰ ਸਿੱਧਾ ਕਰਕੇ ਅੱਛੀ ਤਰ੍ਹਾਂ ਪ੍ਰੈਸ ਕਰ ਲੈਣੀ ਆ। ਹੁਣ ਅਸੀਂ ਤੁਹਾਨੂੰ ਡਬਲ ਗਲੇ ਦੀ ਸਿਲਾਈ ਦਿਖਾਉਂਦੇ ਹਾਂ। ਆਹ ਮੇਰੇ ਕੋਲ ਫਾਲਤੂ ਕੱਪੜਾ ਸੀ, ਇਹਨੂੰ ਅਸੀਂ ਜੋੜ ਲਗਾ ਲਿਆ ਵਾ। ਜੋੜ ਲਗਾ ਕੇ ਇਹਦੇ ਉੱਪਰ ਅਸੀਂ ਗਲਾ ਅਟੈਚ ਕਰ ਰਹੇ ਹਾਂ ਔਰ ਸਿਲਾਈ ਬਿਲਕੁਲ ਗਲੇ ਦੇ ਨਾਲ ਨਾਲ ਰੱਖਦੇ ਹੋਏ ਅਸੀਂ ਸਿਲਾਈ ਚਲਾ ਦੇਣੀ ਆ। ਗਲੇ ਨੂੰ ਸਿੱਧਾ ਰੱਖ ਕੇ ਅਸੀਂ ਬੁਕਰਮ ਦੇ ਉੱਪਰ ਹੀ ਸਿਲਾਈ ਲਗਾ ਦੇਵਾਂਗੇ, ਕਿਉਂਕਿ ਸਾਨੂੰ ਇਹਦੇ 'ਚ ਜ਼ਿਆਦਾ ਫਾਸਲਾ ਨਹੀਂ ਚਾਹੀਦਾ, ਇਸ ਲਈ ਮੈਂ ਕੱਟ ਨਹੀਂ ਲਗਾਇਆ ਸੀਗਾ। ਬੁਕਰਮ ਦੇ ਉੱਪਰ ਸਿਲਾਈ ਲਗਾਉਂਦੇ ਹੋਏ ਔਰ ਬੁਕਰਮ ਦੇ ਨਾਲ ਨਾਲ ਸਿਲਾਈ ਲਗਾਉਂਦੇ ਹੋਏ ਅਸੀਂ ਗਲੇ ਦੀ ਸਿਲਾਈ ਨੂੰ ਪੂਰਾ ਕਰ ਦੇਵਾਂਗੇ। ਗਲੇ ਨੂੰ ਅਸੀਂ ਕੱਟ ਕਰ ਦੇਵਾਂਗੇ। ਕੱਟ ਕਰਕੇ ਇਹਦੇ ਵਿੱਚ ਵੀ ਸੇਮ ਉੱਦਾਂ ਹੀ ਕੱਟ ਦੇ ਨਿਸ਼ਾਨ ਲਗਾਵਾਂਗੇ। ਪਹਿਲੇ ਅਸੀਂ ਬਿਲਕੁਲ ਹੀ ਕੋਰਨਰ ਦੇ ਕੋਲ ਨਿਸ਼ਾਨ ਲਗਾਉਣਾ ਵਾ, ਫਿਰ ਅਸੀਂ ਤਿਰਛੇ ਨਿਸ਼ਾਨ ਲਗਾ ਦੇਣੇ ਤਾਂ ਕਿ ਜਿਹੜੀ ਸਾਡੀ ਗਲੇ ਦੀ ਗੁਲਾਈ ਵਾਲੀ ਨੋਕ ਆ ਉਹ ਸੈੱਟ ਬੈਠ ਸਕੇ। ਗਲੇ ਦਾ ਫਾਲਤੂ ਕੱਪੜਾ ਕਟਿੰਗ ਕਰ ਦਿੱਤਾ ਵਾ, ਜਿਹੜਾ ਸਾਡਾ ਇਜ਼ਾਫੀ ਕੱਪੜਾ ਬਚਿਆ ਵਾ ਇਹਨੂੰ ਅਸੀਂ ਅੱਛੀ ਤਰ੍ਹਾਂ ਇਸਤਰੀ ਕਰਕੇ ਲੈਸ ਦੇ ਨਾਲ ਬਿਲਕੁਲ ਬਰਾਬਰ ਕਰਕੇ ਸੈੱਟ ਕਰਦੇ ਹੋਏ ਇਹਨੂੰ ਵੀ ਅਸੀਂ ਗਮ ਲਗਾ ਦੇਣੀ ਤਾਂ ਕਿ ਸਾਡੀ ਜਿਹੜੀ ਲੈਸ ਆ ਉਹ ਛੁਪ ਜਾਵੇ। ਹੁਣ ਅਸੀਂ ਇਹਨੂੰ ਗਲੇ ਦੇ ਉੱਪਰ ਰੱਖ ਕੇ ਸਿੱਧਾ ਕਰਦੇ ਹੋਏ ਥੋੜ੍ਹੀ ਥੋੜ੍ਹੀ ਗਲੇ ਦੇ ਨਾਲ ਗਮ ਲਗਾਵਾਂਗੇ ਔਰ ਬਾਕੀ ਅਸੀਂ ਪੱਟੀ ਨੂੰ ਸਿੱਧਾ ਕਰਕੇ ਰੱਖ ਕੇ ਅਸੀਂ ਇਹਦੇ ਉੱਪਰ ਹੀ ਅਟੈਚ ਕਰ ਦੇਵਾਂਗੇ। ਅਟੈਚ ਕਰਨ ਤੋਂ ਬਾਅਦ ਅਸੀਂ ਇਹਦੇ ਉੱਪਰ ਸਿਲਾਈ ਲਗਾ ਦੇਵਾਂਗੇ, ਸਿਲਾਈ ਲਗਾਵਾਂਗੇ ਤਾਂ ਕਿ ਸਾਡਾ ਜਿਹੜਾ ਗਲਾ ਵਾ ਉਹ ਉੱਪਰ ਬਿਲਕੁਲ ਹੀ ਕੰਧੇ ਦੇ ਨਾਲ ਜੁੜ ਜਾਵੇ ਅੱਛੀ ਤਰ੍ਹਾਂ। ਗਲੇ ਦੀ ਸਿਲਾਈ ਲਗਾ ਕੇ ਅਸੀਂ ਇਹਨੂੰ ਅੱਛੀ ਤਰ੍ਹਾਂ ਸੈੱਟ ਕਰਕੇ ਸਿਲਾਈ ਲਗਾਉਂਦੇ ਜਾਵਾਂਗੇ। ਅੱਛਾ ਜੀ, ਬਿਲਕੁਲ ਹੀ ਗਲੇ ਦੀ ਸਿਲਾਈ ਲਗਾ ਕੇ ਸੈੱਟ ਕਰਕੇ ਇਹਦੇ ਉੱਪਰ ਬਟਨ ਵਗੈਰਾ ਸੈੱਟ ਕਰਕੇ ਮੈਂ ਤਿਆਰ ਕਰਕੇ ਇਨਸ਼ਾਅੱਲਾ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਉਂਦੀ ਹਾਂ। ਬਹੁਤ ਸਾਰੀਆਂ ਦੁਆਵਾਂ 'ਚ ਯਾਦ ਰੱਖਿਓ, ਮੈਨੂੰ ਤੁਹਾਡੀਆਂ ਦੁਆਵਾਂ ਦੀ ਹੀ ਜ਼ਰੂਰਤ ਆ। ਅੱਛਾ ਜੀ, ਅੱਲਾ ਹਾਫਿਜ਼।